हाँ जी भाई जी, सत श्री अकाल जी सारे भरावों नूं, की हाल चाल है जी। कई दिनों तो असीं भी एक वीडियो पाउणी सी पर पाई नहीं, भी भाई सिद्धू मरन तो बाद लोगों ने बहुत उंगलां चक्कियां, बहुत बंदियां नूं माड़ा कहिंदे आ, बहुत बंदियां नूं चंगा कहिंदे आ, बहुत नूं कुछ कहिंदे आ। सब तो पहला आपां गल करदे आ मुंडे दी गुरविंदर गिंदी ते पिंकी दी, जिहड़े भाई सिद्धू नाल उस टाइम गड्डी दे विच मौजूद सी। बाई गड्डी सी जिस टाइम गोलियां बजियां गईयां। ते पहला तां एक सोशल मीडिया दे उत्ते चैनल सीगे होर, जिहड़े चैनल ने उहनां नूं रज के भंडिया, उहन सानूं रज के भंडिया भी इन्ना कु भंडिया भी किरदार दा खिताब कुकर सारा कुछ तां देता। ते उदू बाद कुछ क दिन पहलां सरपंच साहब फादर साहब ने सिद्धू जी ने आख्या सी, अंकल ने अपने ने, भी मैं कुछ इहदे दोस्त ने विच, ते एक पत्रकार होंदे ना पेज वाले पत्रकार आ, जिहड़े पत्रकार ने उन्हां दे बड़ा कीड़ा तड़फदा हुंदा, उन्हां ने चक्किया ते जी जवार वाले जवार के पिंड आ मानसा जिहड़े दा, उत्थे गए। एक उत्थे फौजी सी कोई रिटायर, उह बंदे दी उन्होंने इंटरव्यू लई, ते उह उहने पता की आख्या, उहने इह आख्या भी जी मैं ना वह जिहड़ी मोरी विच दी फैर वज्जिया सी, मैं अख ला के देखिया दूरों, अख मीच के भी वह मुंडे दे कन नाल फोन लग्या होया सी। असी चुप सी, असी चुप्पी नहीं तोड़ी सी, क्योंकि सानू ये सी भी जिदे भी सरपंच साहब आपदे मूंह ही बयान देन, सानू चुप करिया होया सी, साडी गलबात हुंदी रहिंदी आ भरावां नाल, गिंदी जां पिंकी जिहड़े मुंडे दे फैर वज्जे सी, ते उहनां नाल साडी गलबात हुंदी रहिंदी आ, ते भी सानू ए सी भी वह आप कहन, पर अज उन्होंने बयान दिता इस गल का, पर हुण असी भी बयान दे रहे हैं इस गल दे उत्ते, भी वह एक साबका फौजी कह रहा सी भी मैं अख ला के देखिया, बाह देखिया, शाह देखिया, लख लाण तां उह पिंड दे उत्ते जिन्होंने सिद्धू नूं विचों नहीं कढ़िया गड्डी दे, इह कहिंदे ना उन्होंने गड्डी दे लॉक नहीं खोले, गड्डी दे लॉक नहीं खोले, भाई जी फैरां नाल गड्डी दे लॉक टुट गए सीगे, जिहड़े गड्डी दे लॉक नहीं खोले। दूजे नंबर ते गल आ गई जिथों की मांगदे सीसे विच दी गोली बजी सी, जिहड़ा मुंडा मांगर गुरविंदर सिंह गिंदी बैठा सी ना, गुरविंदर सिंह गिंदी मुंडा मांगरले पासे बैठा सी, उह सीसा भन्न के बाहरले पासे निकलिया सी, फिर जाके कितें बारियां खुल्लियां सी। सिद्धू दे पिंड दा ट्रैक्टर सी सिद्धू दे मूहरे गड्डी दे, ते उत्थों दे कुछ भरा सीगे, ते जदों फायरिंग चली उह ट्रैक्टर गांह जाके रुक गया, उह बंदे उतर के गड्डी कोले आ गए, जिहड़े जवार के पिंड दे कह रहे हैं ना, जवार के पिंड दे असीं आए करिया जी वाह करे, को फौजी कह रहे जवार के पिंड दा वी असीं आए करिया सी वाह करे, को शाह करिया सी, ठीक है ना। इस सवाल दा जवाब थोनू पूरा कंप्लीट दूं, अज वह कह रहे ना फौजी भी असीं आए करिया सी वाह करिया सी, देखिया इत्थों असीं आ करिया, ते उह जिहड़े बाई सिद्धू दे नाल दोवें मुंडे सी ना, गुरविंदर ते गुरप्रीत, एक नूं पिंका कहिंदे आ, दूजे नूं गिंदी कह दिंदे आ, ते ਉਹ ਪਿੰਡ ਦੇ ਬੰਦੇ ਜਦੋਂ ਕੋਲੇ ਆਏ, ਉਹ ਪਿੰਡ ਦੇ ਬੰਦਿਆਂ ਨੇ ਦੇਖਿਆ, ਕਹਿੰਦੇ ਸਿੱਧੂ ਆ ਯਾਰ, ਮੂਸੇ ਪਿੰਡ ਦੇ ਬੰਦਿਆਂ ਨੇ ਬਾਈ ਨੂੰ ਗੱਡੀ 'ਚੋਂ ਕੱਢਿਆ ਸੀ, ਨਾ ਕਿ ਜਵਾਰਕ ਵਾਲਿਆਂ ਨੇ, ਅਤੇ ਹੁਣ ਜਵਾਰਕ ਵਾਲੇ ਗੱਲਾਂ ਬਣਾਈਆਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣ ਲਈ, ਪਹਿਲਾਂ ਇੱਕ ਬਾਬਾ ਸੀ ਸਾਡੇ ਮੂੰਹ ਬੰਨੇ ਹੋਏ ਸੀ, ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀਗਾ, ਅੱਜ ਸਿੱਧੂ ਦੇ ਫਾਦਰ ਸਾਹਿਬ ਬੋਲਦੇ ਅਤੇ ਅਸੀਂ ਤਾਂ ਬੋਲ ਰਹੇ ਹਾਂ, ਵੀ ਅੱਜ ਸਾਡੇ ਮੂੰਹ ਬੰਨੇ ਹੋਏ ਸੀ, ਮੈਂ ਇੱਕ ਦਿਨ ਦਾ ਬੋਲ ਵੀ ਪਏ ਸੀ ਲਾਈਵ ਹੋ ਕੇ ਵੀ ਤੁਸੀਂ ਲੋਕੋ ਲੱਖ ਲਾਹਨ ਤਾਂ ਤੁਹਾਡੇ 'ਤੇ, ਇਹ ਜੇ ਬੰਦੇ ਹੋ ਤੁਸੀਂ ਜਿਹੜੇ ਕਿਸੇ ਨੂੰ ਮਰਵਾ ਦਿਓ, ਤੁਸੀਂ ਇੱਕ ਘਰ ਤਾਂ ਜਿਹੜਾ ਦੋ ਤੁਸੀਂ ਹੋਰ ਉਜਾਰਨ ਵਾਲੇ ਕਰ ਰਹੇ ਹੋ ਯਾਰ, ਇੱਕ ਗੁਰਵਿੰਦਰ ਸਿੰਘ ਗਿੰਦੀ ਸਕੇ ਸੀ, ਦੂਜਾ ਮੁੰਡਾ ਪਿੰਡ 'ਚੋਂ ਵੀ ਸਕਿਆਂ 'ਚੋਂ ਸੀ ਯਾਰ, ਸਾਰਾ ਦਿਨ ਨਾ ਰਹਿੰਦੇ ਸੀ ਬਾਈ ਦੇ, ਬਾਈ ਦੀ ਗੱਡੀ ਦੇ ਵਿੱਚ ਕੋਈ ਐਸਾ ਵੈਸਾ ਬੰਦਾ ਨਹੀਂ ਬਹਿ ਸਕਦਾ ਸੀ, ਵੀ ਐਸਾ ਵੈਸਾ ਬੰਦਾ ਬਹਿ ਸਕਦਾ ਸੀ, ਜਾਂ ਕੋਈ ਲਾਲਚ ਦੇ ਕੇ ਉਸਨੂੰ ਪਹਿਲਾਂ ਹੀ ਦੱਸਿਆ ਹੋਇਆਗਾ, ਵੀ ਬਾਈ ਨੇ ਉਹ ਬੰਦੇ ਨੂੰ ਜਵਾਬ ਦੇ ਦਿੱਤਾ ਸੀਗਾ ਸੋਸ਼ਲ ਮੀਡੀਆ 'ਤੇ, ਸੋਰੀ ਕੋਈ ਮਾਲਕ ਸੀ ਵੱਡੀ ਕੰਪਨੀ ਦਾ, ਜਿਵੇਂ ਬਾਹਰਲੇ ਬ੍ਰਾਂਡ ਨੇ, ਆਪਾਂ ਤਾਂ ਨਾਇਕੀ ਵਾਲੀ ਦੇ ਅਸੀਂ ਜਾਣਦੇ ਹਾਂ ਸਾਰੇ, ਵੀ ਬਾਹਰਲੇ ਬ੍ਰਾਂਡ ਵਾਲੇ ਨੂੰ ਦੇਤਾ ਸੀ, ਉਹ ਕਹਿੰਦਾ ਵੀ ਬਾਈ ਕਹਿੰਦਾ ਮੈਨੂੰ ਇੱਕ ਵਾਰੀ ਗੱਡੀ 'ਚ ਬਹਾ ਲਾ ਤੂੰ, ਅਤੇ ਤੂੰ ਮੈਂ ਤੇਰਾ ਹਿੱਸਾ ਪਾ ਲੂੰਗਾ ਬ੍ਰਾਂਡ ਦੇ ਵਿੱਚ, ਅਤੇ ਬਾਈ ਦੀ ਗੱਡੀ ਵਿੱਚ ਐਸੇ ਵੈਸੇ ਬੰਦੇ ਨਹੀਂ ਬਹਿੰਦੇ ਸੀਗੇ, ਅਤੇ ਉਹ ਪਿੰਕਾ ਸੀ ਮੁੰਡਾ ਨਾਲ ਗਿੰਦੀ ਸੀ, ਉਹ ਦੋਵੇਂ ਬੈਠੇ ਸੀ। ਜਵਾਰ ਕਹਿੰਦੇ ਇੱਕ ਸਾਬਕਾ ਫੌਜੀ ਕਹਿ ਰਿਹਾ ਸੀ, ਕਹਿੰਦਾ ਮੈਂ ਦੇਖਿਆ ਵੀ ਉਹ ਮੁੰਡੇ ਦੇ ਕੰਨ ਨਾਲ ਫੋਨ ਲੱਗਿਆ ਸੀ, ਉਹਨੇ ਦੋ ਵਾਰੀ ਸੋਰੀ ਇੱਕ ਵਾਰੀ ਫੋਨ ਪਹਿਲਾਂ ਲਾਇਆ ਘਰੇ, ਉਦੋਂ ਜਿਹੜਾ ਮੁੰਡਾ ਉੱਥੇ ਗਰਾਰੀ ਮੁੰਡਾ ਸੀ ਉਹਨੇ ਚੱਕਿਆ ਨਹੀਂ ਪਤਾ ਲੱਗਿਆ, ਦੂਜੀ ਵਾਰ ਚੱਕਿਆ ਉਹ ਮੁੰਡੇ ਨਾਲ ਗੱਲ ਕਰੀ, ਸਿਰਫ 2-2.5 ਮਿੰਟ ਗੱਲ ਹੋਈ, ਉਹ ਕਹਿੰਦਾ ਵੀ ਉਹਨੇ 5 ਮਿੰਟ ਫੋਨ ਕੱਲ ਨਾਲ ਲਾਈ ਰੱਖਿਆ, ਯਾਰ ਕਿਉਂ ਝੂਠ ਮਾਰ ਰਹੇ ਹੋ, ਕਿਉਂ ਪਬਲਿਕ ਸਿਟੀ ਫੇਮਸ ਹੋਣ ਲੱਗਾ ਤੇਰੇ ਸਟੰਟ ਖੇਡ ਰਹੇ ਹੋ, ਵੀ ਮੈਂ ਉਹ ਦੇਖਿਆ, ਅਤੇ ਕਾ ਪੱਤਰਕਾਰ
ਆ ਜਿਹੜੇ ਪੱਤਰਕਾਰ ਨਾ ਹਰ ਇੱਕ ਮੂਹਰੇ ਜਾ ਕੇ ਤੁਸੀਂ ਕੈਮਰਾ ਲੈ ਕੇ ਬਹਿ ਜਾਂਦੇ ਇੰਟਰਵਿਊ ਕਰਨ, ਤੁਹਾਨੂੰ ਪਤਾ ਤਾਂ ਕੁਛ ਹੁੰਦਾ ਨਹੀਂ, ਤੁਸੀਂ ਉਹਨਾਂ ਨੂੰ ਕਹੀ ਜਾਂਦੇ ਹੋ ਅਗਲਾ ਗੱਲਾਂ 'ਚ ਆ ਗੱਲਾਂ ਕਹੀ ਜਾਂਦਾ ਯਾਰ, ਮਾੜੀ ਮੋਟੀ ਸ਼ਰਮ ਕਰੋ। ਹੁਣ ਤਾਂ ਅੱਜ ਫਾਦਰ ਸਾਹਿਬ ਨੇ ਸਿੱਧੂ ਦੇ ਨੇ ਸਰਪੰਚ ਸਾਹਿਬ ਨੇ ਕਹਿਤਾ ਵੀ ਉਹ ਸਾਡੇ ਆਪਦੇ ਨੇ, ਹੁਣ ਤਾਂ ਲੋਕੋ ਯਕੀਨ ਮੰਨ ਲਓ ਤੁਸੀਂ 3 ਮਹੀਨੇ ਹੋ ਗਏ ਉਹਨਾਂ ਨੂੰ ਗਰਦਾਰ ਕਹਿੰਦਿਆਂ ਨੂੰ। ਜਿੱਦੇ ਸਿੱਧੂ ਦੇ ਫਾਦਰ ਸਾਹਿਬ ਨੇ ਆਖਿਆ ਸੀ ਨਾ ਵੀ ਦੋਸਤ ਵਿੱਚ ਸ਼ਾਮਿਲ ਆ, ਆ ਪੱਤਰਕਾਰ ਨਾ ਉਦੀ ਕੈਮਰੇ 'ਚ ਆ ਕੇ ਜਵਾਰ ਕੇ ਵੱਜੇ, ਉਦੀ ਲਾ ਕੇ ਇੰਟਰਵਿਊ, ਉਦੇ ਦੀਆਂ ਫਿਰ ਖਬਰਾਂ ਲਾਉਣ ਲੱਗ ਗਏ। ਯਾਰ ਪੈਸਿਆਂ ਖਾਤਰ ਤਾਂ ਨਾ ਮੇਰੇ ਉਸਾਲਿਓ ਇੰਨੇ ਉੱਡੋ, ਸ਼ਰਮ ਮੰਨੋ ਯਾਰ। ਤੁਸੀਂ ਹਰ ਇੱਕ ਨੇ ਜੇ ਉਹਨਾਂ ਤੋਂ ਜਾ ਕੇ ਵੀਡੀਓ ਪਾਉਂਦੇ ਹੋ, ਸ਼ਰਮ ਮੰਨੋ ਯਾਰ, ਪੈਸਾ ਮੇਨ ਹੋ ਗਿਆ ਫੁੱਦੂ। ਤੁਸੀਂ ਪੱਤਰਕਾਰ ਹੋ, ਮੁੰਡਿਆਂ ਨੂੰ ਗਰਦਾਰ ਬਣਾਤਾ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ, ਸਾਨੂੰ ਪਤਾ, ਸਾਡੇ ਨਾਲ ਗੱਲਾਂ ਕਰਦੇ ਆ। ਮੈਂ ਪਰਸੋਂ ਫੋਨ ਕਰਿਆ ਗਿੰਦੀ ਨੂੰ, ਮੈਂ ਕਿਹਾ ਕਹਿੰਦਾ ਕਾਹਦਾ ਯਾਰ ਲੋਕ, ਕਹਿੰਦਾ ਅਸੀਂ ਆਪਦਾ ਭਾਈ ਖੋਹ ਲਿਆ, ਕਹਿੰਦੇ ਨਾਲ ਸਾਨੂੰ ਹਜੇ ਤੱਕ ਲੋਕ ਮਾੜਾ ਬਣਾਈ ਜਾਂਦੇ ਆ। ਯਾਰ ਲੱਖ ਲਾਣ ਤਾਂ ਤੁਹਾਡੇ 'ਤੇ ਜੇ ਅਤੇ ਲੋਕਾਂ 'ਤੇ ਯਾਰ, ਜਿਹੜੇ ਮਿੰਟ 'ਚ ਕਿਸੇ ਨੂੰ ਗਰਦਾਰ ਦਾ ਥੱਪਾ ਦੇ ਦਿੰਦੇ। ਤੁਸੀਂ ਪਹਿਲਾਂ ਸਿੱਧੂ ਨੂੰ ਗਰਦਾਰ ਦਾ ਥੱਪਾ ਦਿੱਤਾ, ਉਹ ਤੁਹਾਡੀ ਬਦੌਲਤਾਂ ਪੇਜਾਂ ਨੇ, ਉਹ ਸਿੱਧੂ ਮਰਵਾਉਣ ਦੇ ਵਿੱਚ ਹੱਥ ਸਭ ਤੋਂ ਵੱਧ ਤੁਹਾਡਾ ਹੈਗਾ। ਜਦੋਂ ਬਾਈ ਕਾਂਗਰਸ ਚਲਾ ਲਿਆ ਇਹ ਗਰਦਾਰ ਗਰਦਾਰ, ਜਦੋਂ ਸਕਿਉਰਟੀ ਹਟਾਈ ਇਹ ਸਕਿਉਰਟੀ ਹਟਾ ਲਈ, ਉਹ ਪੇਜਾਂ ਨੇ ਉਹ ਕਦੇ ਤਾਂ ਤੁਹਾਡੇ ਢਿੱਡ ਭਰਨਗੇ ਕਿ ਭਰਦੀ ਨਹੀਂ ਮੇਰੇ ਸਾਲਿਓ। ਆ ਜਿਹੜੇ ਬੈਠੇ ਯੂਟਿਊਬ ਫੇਸਬੁੱਕਾਂ 'ਤੇ ਵੱਡੇ ਵਿਦਵਾਨ ਬਣੇ, ਸਿਰਫ ਤੁਹਾਡਾ ਮਤਲਬ ਸਿਰਫ ਟੁਕੜੇ ਮਾਰਾ ਗਾ। ਕੁਝ ਭਰਾ ਸਾਨੂੰ ਵੀ ਮਾੜਾ ਕਹਿੰਦੇ ਆ ਵੀ ਇੱਕ ਭਰਾ ਨੇ ਆਖੇ ਬਿੱਲਾ ਸਿਵੇ ਤੋਂ ਸਿੱਧੂ ਦੀ ਸਿਵੇ 'ਤੇ ਰੋਟੀ ਖਾਂਦਾ। ਯਾਰ ਅਸੀਂ ਜੇ ਬੋਲਦੇ ਨਹੀਂ ਫੇਰ ਵੀ ਮਰਦੇ ਹਾਂ। ਮੈਨੂੰ ਕਮੈਂਟ ਆਏ ਪਏ ਨੇ ਇੰਸਟਾਗ੍ਰਾਮ ਦੇ ਉੱਤੇ ਅੱਗੇ ਤੂੰ ਰੰਗਰੇਟੇ ਖਿਲਾਫ਼ ਬੋਲਣੀ, ਮੈਂ ਕਿਹਾ ਭਰਾਵਾ ਜਾ ਕੇ ਦੇਖ ਮੈਂ ਬੋਲਿਆ ਰੰਗਰੇਟੇ ਖਿਲਾਫ਼। ਅੱਜ ਤਾਂ ਲੋਕਾਂ ਨੂੰ ਯਕੀਨ ਆ ਗਿਆ ਵੀ ਉਹ ਮੁੰਡੇ ਸਹੀ ਨੇ, ਤੁਸੀਂ ਹਜੇ ਵੀ ਖਹਿੜਾ ਨਹੀਂ ਛੱਡਿਆ ਉਹਨਾਂ ਦਾ। ਹੁਣ ਤੁਸੀਂ ਉਹੀ ਪੱਤਰਕਾਰ ਹੋ, ਉਹੀ ਕਹੋਗੇ ਹਾਂਜੀ ਉਹ ਮੁੰਡੇ ਸਹੀ ਨੇ। ਯਾਰ ਕਿਸੇ ਦਾ ਜਿਉਣਾ ਦੁੱਭਰ ਨਾ ਕਰਿਆ ਕਰੋ, ਲੱਖ ਲਾਹਨ ਤਾਂ ਤੁਹਾਡੀ ਹੈ ਜੀ ਸੋਚ 'ਤੇ। ਉਹ ਮੁੰਡੇ ਸੱਚੇ ਸੀ ਅਤੇ ਜਵਾਰ ਕੇ ਨਾਲ ਇਹ ਸ਼ਰਿਆਂ ਉਹ ਫੌਜੀ ਝੂਠ ਬੋਲ ਰਿਹਾ, ਜਿਹੜਾ ਕਹਿ ਰਿਹਾ ਨਾ ਫੌਜੀ ਵੀ ਮੈਂ ਅੱਖ ਲਾ ਕੇ ਦੇਖਿਆ ਜੀ, ਮੈਂ ਸੀਸੇ ਵਿੱਚ ਨਹੀਂ ਦੇਖਿਆ। ਜਵਾਰਕੇ ਵਾਲੇ ਨੇ, ਜਿਹੜੇ ਜਵਾਰਕੇ ਵਾਲੇ ਸੀ ਉਹਨੇ ਬਾਈ ਨੂੰ ਸਿੱਧੂ ਨੂੰ ਨਹੀਂ ਕੱਢਿਆ ਸੀ ਗੱਡੀ 'ਚੋਂ, ਬਰਨਾਲੇ ਦਾ ਮੁੰਡਾ ਆਇਆ ਸੀ, ਖਾਰੇ ਦਾ ਮੁੰਡਾ ਆਇਆ ਸੀ ਅਤੇ ਸਿੱਧੂ ਦੇ ਪਿੰਡ ਦੇ ਬੰਦੇ ਸੀ, ਟਰੈਕਟਰ ਦੇ ਮੂਹਰੇ ਜਾ ਰਿਹਾ ਸੀ ਉਹਦਾ ਟਰੈਕਟਰ, ਉਹ 'ਤੇ ਸੀ ਉਹਨਾਂ ਨੇ ਸੀਸਾ ਭੰਨ ਕੇ ਮੁੰਡੇ ਨੂੰ ਬਾਹਰ ਕੱਢਿਆ, ਫਿਰ ਸਿੱਧੂ ਨੂੰ ਬਾਹਰ ਕੱਢਿਆ ਸੀ। ਆ ਜਵਾਰਕਾਂ ਧਾੜੇ ਦੇ ਪੁਆਇੰਟ ਕੁੱਟੀ ਜਾਂਦੇ ਆ, ਸਾਨੂੰ ਸਾਰੀਆਂ ਹਕੀਕਤਾਂ ਪਤਾ। ਅਸੀਂ ਚੁੱਪ ਸੀ, ਸਾਨੂੰ ਇਹ ਸੀ ਵੀ ਪਹਿਲਾਂ ਸਰਪੰਚ ਸਾਹਿਬ ਬੋਲਣ, ਅਸੀਂ ਬਾਅਦ 'ਚ ਬੋਲਾਂਗੇ। ਬਾਈ ਜੀ ਵੀਡੀਓ ਜ਼ਰੂਰ ਸ਼ੇਅਰ ਕਰੋ, ਇਹਨਾਂ ਦੇ ਮਿਰਚਾਂ ਜਿਹੜੀਆਂ ਆ ਨਾ, ਜਿਹੜੇ ਉਹ ਫੌਜੀ ਇੱਕ ਝੂਠ ਬੋਲਦਾ ਗਾ, ਸਿਆਣਾ ਬਿਨਾ ਬੰਦਾ ਹੈਗਾ, ਮੈਥੋਂ ਗਾਲ ਤਾਂ ਹੁਣ ਕਾਹਨੂੰ ਨਿਕਲੀਆਂ, ਸਿਆਣਾ ਬਿਨਾ ਹੈਗਾ ਤਾਂ ਵੀ ਫਾਦਰ ਦੀ ਉਮਰ ਦਾ ਹੈਗਾ, ਪਰ ਉਹਨੂੰ ਕਹਿਣਾ ਵੀ ਕਿਸੇ ਨੂੰ ਬਰਬਾਦ ਨਹੀਂ ਕਰੀਦਾ ਹੁੰਦਾ, ਕਿਸੇ 'ਤੇ ਇਲਜ਼ਾਮ ਨਹੀਂ ਲਾਈਦਾ ਹੁੰਦਾ, ਫਿਰ ਉਹੀ ਬੰਦਾ ਰਹਿ ਗਿਆ ਨਾ ਤੂੰ ਪਾਗਲ ਦਾ ਪਾਗਲ, ਉਹੀ ਬੈਕਵਰਡ ਰਹਿ ਗਿਆ ਨਾ ਤੂੰ। ਹਾਂਜੀ ਮੈਂ ਅੱਖ ਲਾ ਕੇ, ਤੈਨੂੰ ਅੱਖ ਲਾ ਕੇ ਕੀ ਦਿਸਿਆ ਉੱਥੋਂ ਦੀ ਹੋਏ, ਅਗਰ ਗੱਡੀ ਤੂੰ ਆ ਕੀ ਹੋਇਆ ਕਿਉਂ ਨਹੀਂ, ਤੇਰੇ ਪੈਰਾਂ 'ਚ ਜਾਉਂਦਾ ਆਪਾਂ ਭੜਕ ਸਿੱਟ ਦਿੰਦੇ ਲਿਆ ਕੇ। ਬਾਈ ਜੀ ਕਦੇ ਵੀ ਜਿੰਨੇ ਚਿਕਰ ਪਰੂਫ ਨਹੀਂ ਹੁੰਦਾ ਹੁੰਦਾ ਨਾ ਵੀ ਇਹ ਬੰਦਾ ਸੀ ਜਾਂ ਨਹੀਂ ਸੀ, ਉਹਨੇ ਚਿਕਰ ਉਹਨੂੰ ਗਰਦਾਰ ਦਾ ਥੱਪਾ ਜਾਂ ਉਹਦੇ 'ਤੇ ਸ਼ੱਕ ਨਹੀਂ ਕਰੀਦਾ ਹੁੰਦਾ। ਇੱਕ ਪਹਿਲਾਂ ਪੱਗ ਜਿਹੜਾ ਚੱਲਿਆ ਸੀਗਾ ਉਹ ਖੱਟੀ ਵਾਲਾ, ਜਿਹੜੀ ਦਾੜੀ ਸੀ ਉਹ ਜੀ ਮੈਂ ਸੀ ਅੜੀ ਇੰਸਪੈਕਟਰ ਬਣਿਆ ਬੈਠਾ ਸੀ। ਯਾਰ ਇਹਨਾਂ ਦੇ ਵੀ ਪਰਿਵਾਰ ਆ ਯਾਰ, ਇੱਕ ਦੇ ਛੋਟੇ ਛੋਟੇ ਜਵਾਕ ਆ, ਸੀ ਮਹੀਨਿਆਂ ਦੇ ਸਾਲ ਦੇ, ਯਾਰ ਤੁਸੀਂ ਇਹਨਾਂ ਨੂੰ ਜਿਉਣਾ ਹਰਾਮ ਕਰਤਾ ਸੀ, ਗੁਰਵਿੰਦਰ ਦਾ ਅਤੇ ਪਿੰਕੇ ਦਾ। ਅੱਜ ਸਰਪੰਚ ਸਾਹਿਬ ਨੇ ਆਖਿਆ ਹੈਗਾ ਬਾਈ ਜੀ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਤਾਂ ਮਾਫ਼ ਕਰਨਾ, ਅਤੇ ਬਾਈ ਨੂੰ ਗੱਡੀ ਦੇ ਵਿੱਚੋਂ ਪਿੰਡ ਦਿਆਂ ਨਹੀਂ ਕੱਢਿਆ ਸੀ, ਮੂਸੇ ਦਿਆਂ ਨੇ, ਅਤੇ ਜਵਾਰਕਿਆਂ ਦੇ ਲਵੇ ਨਹੀਂ ਲੱਗੇ ਸੀ।